ट्रेन एक्सप्रेस प्लेटफॉर्म नंबर एक पर आ रही है। महाराष्ट्र रोड़ी हैदराबाद कराची तक जाने के लिए सिक्स डाउन ग्रे लाइन एक्सप्रेस प्लेटफॉर्म नंबर एक पर आ रही है। मेरी जी मोस्ट फेवरेट ट्रेन ग्रीन लाइन, आज फर्स्ट टाइम उधर रिव्यू करांगे जदों दी चली है ते खाने वाले दा 20 मिनट दा स्टॉप पे गड्डी सामने आ गई है, शायद तुहानूं लाइट विजिबल हो रही होनी गड्डी दी ते आज बाय चांस मैं मौजूद हां खाने वाल ते इत्थे असीं कवर करांगे ग्रीन लाइन नूं ते इहदी क्लासेस दा भी विजिट करके वेखने आ किस तरह दी गड्डी ते इंशाल्लाह इहदे ते इक सफर करना है खाने वाल तो लैके कराची तक ते बहुत जल्द करना है ते बाकी ट्रेन आ रही है तुहानू ट्रेन दी एंट्री विखाने है। वीडियो चंगी लगे ते वीडियो नू लाइक शेयर कमेंट कर दिओ, चैनल नू कर लो सबसक्राइब। ए लो जी लाइटां चला दित्तियां गईयां ने, ए है खाने वाल रेलवे स्टेशन दा व्यू ते मैं भी इस टाइम दूर हां खाने वाल। बहुत ही जबरदस्त साफ सुथरा रेलवे स्टेशन है, तकरीबन दूसरा बड़ा जंक्शन रेलवे स्टेशन भी खाने वाल में किया जाता है। चस आएगी, मजा आएगा ट्रेन आज कैप्चर करने का। लो जी एंटर हो गई है खाने वाल प्लेटफार्म नंबर 1 से ग्रीन लाइन, प्लेटफार्म सायरन बाज रहा है, लीड से 040 90 17। मेरा फेवरेट इंजन है लोकोमोटिव, तो वाह जी वाह क्या ही बात ने। इस ट्रेन की खूबसूरती अपनी ही है। ਇਹਦੇ ਵਿੱਚ ਇਕਾਨਮੀ ਕਲਾਸ ਦੇ ਡੱਬੇ ਵੀ ਹੈ, ਬਿਜ਼ਨਸ ਦੇ ਵੀ ਹੈ, ਐਸੀ ਸਲੀਪਰ ਵੀ ਹੈ ਅਤੇ ਪਾਰਲਰ ਵੀ ਹੈ। ਅਤੇ ਇਸ ਟ੍ਰੇਨ ਦੀ ਸਭ ਤੋਂ ਜ਼ਿਆਦਾ ਖੂਬਸੂਰਤੀ ਹੈ ਕਿ ਨਾਨ ਸਟਾਪ ਹੈ, ਨਮਾਰਗਲਾ ਤੋਂ ਕਰਾਚੀ ਤੱਕ ਜਾਂਦੀ ਹੈ ਜੀ, ਰਾਵਲਪਿੰਡੀ ਟੂ ਕਰਾਚੀ, ਰਾਵਲਪਿੰਡੀ ਕਰਾਚੀ ਰਾਵਲਪਿੰਡੀ ਬਿਜ਼ਨਸ ਕਲਾਸ। ਇਹ ਲਓ ਜੀ ਇਹ ਰੁਕ ਗਈ ਜੀ ਅਤੇ ਅਸੀਂ ਵਿਜ਼ਿਟ ਕਰਨੇ ਹਾਂ इकानमी क्लास का भी तो होर कोई क्लास वह भी विजिट करके बेचने हैं, बिजनेस क्लास के डब्बे ने सारे। एसी पार्लर दरवाज़ा खोलने के लिए प्रेस करी, लो जी दरवाज़ा खुल गया। और ये है ग्रीन लाइन की पार्लर कोच, और क्या ही ज़बरदस्त सीन है। सारी इलेक्ट्रिक है, जैसे हम गुजरेंगे ये प्रेस करेंगे और बंद हो जाएगा। इसके बाद हम आ गए हैं जनाब वाहे है जी एसी स्टैंडर्ड का डब्बा। ये बाहर का व्यू है, क्या ही कमाल दी यार चीज़ बनाई है। हम तो ये ट्रैवल कर रहे ना एक जनून जहाँ इंशाल्लाह पूरा करना है बड़ी जल्दी, तो तुहानू इकानमी क्लास भी विखाने दी है जी। यदि इकानमी क्लास बड़ी जबरदस्त, सीटों का हाल वैसे काफ़ी बुरा हो चुका है यार, साड़ी पाकिस्तानी मां मुताबिक नहीं करती है। तो चेक करो मैच टाइम ग्रीन लाइन मौजूद, बड़ी ही आउट क्लास ट्रेन बनाई है यार, बड़ा मजा आया जनाब। इकानमी क्लास भी विजिट की है, पार्लर क्लास भी विजिट की है, तो बिजनेस क्लास सामने है, तुहानू बिजनेस का भी रिव्यू करवाने अंदरों। तो बाकी चस आ गई है यकीन करो, क्या ही खूबसूरत ट्रेन बनी है ना जी। अंदर ये है जनाब इहदा बिजनेस क्लास, ठीक है जी। डिस्पेंसर लगा है साफ पानी पीने वास्ते, मौजूद है
ਤੇ ਕਲੀਨਿੰਗ ਸਟਾਫ ਹਰ ਟਾਈਮ ਅਵੇਲੇਬਲ ਇਹਦੇ 'ਚ ਅਤੇ ਬਾਕੀ ਤੁਹਾਡੇ ਸਾਹਮਣੇ ਹੈ ਓਵਰਆਲ ਬਹੁਤ ਹੀ ਜ਼ਬਰਦਸਤ ਰਿਵਿਊ ਰਿਹਾ ਯਾਰ ਚਾਹ ਸਾਡੀ ਅਤੇ ਵੀਡੀਓ ਚੰਗੀ ਲੱਗੇ ਟ੍ਰੇਨ ਚੰਗੀ ਲੱਗੇ ਅਤੇ ਲਾਈਕ ਸ਼ੇਅਰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਅਤੇ ਬਹੁਤ ਐਕਸਾਈਟਡ ਹੈ ਜੀ ਫਿਰ ਤੁਹਾਨੂੰ ਮੈਂ ਆਪਣੇ ਦਿਲ ਦੀ ਫੀਲਿੰਗ ਇਸ ਟਾਈਮ ਦੱਸ ਸਕਦਾ ਕਿ ਜਲਦ ਤੋਂ ਜਲਦ ਇਹਦਾ ਸਬਮਿਟ ਕਰੀਏ ਅਤੇ ਚਾਹ ਸਾਹਿਬ ਹਾਲਾਂਕਿ ਗੱਡੀ ਪੁਰਾਣੀ ਹੋ ਗਈ ਹੈ ਲੇਕਿਨ ਸਾਡੀ ਫੀਲਿੰਗ ਉਹੀ ਅੱਜ ਵੀ ਨੇ ਜਿਹੜੀ ਯਾਨੀ ਕਿ ਇਹ ਨਵੀਂ ਚੱਲੀ ਸੀ ਅਤੇ ਫਸਟ ਟਾਈਮ ਇਹਨੂੰ ਮੈਂ ਕੈਪਚਰ ਕੀਤਾ ਸੀ ਆਪਣੇ ਮਨ ਤੋਂ ਬਾਅਦ ਉੱਥੇ ਰੁਕਦੀ ਨਹੀਂ ਹੈ ਕਿਉਂਕਿ ਇਹਦੇ ਸਟਾਫ ਹੀ ਨਹੀਂ ਹੈ ਇਹਦੇ ਟੋਟਲ ਮੇਰਾ ਖਿਆਲ 8 ਸਟਾਫ ਨੇ ਮਾਰਗਲਾ ਸਮਾਬਾਦ ਤੋਂ ਪਿੰਡੀ ਪਿੰਡੀ ਤੋਂ ਬਾਅਦ ਲਾਹੌਰ ਲਾਹੌਰ ਤੋਂ ਬਾਅਦ ਖਾਨੇਵਾਲ ਫਿਰ ਭਾਵਲਪੁਰ ਭਾਵਲਪੁਰ ਤੋਂ ਬਾਅਦ ਹੈਦਰਾਬਾਦ ਆਈ ਥਿੰਕ ਰੋੜੀ ਰੋੜੀ ਤੋਂ ਬਾਅਦ ਰੀਗ ਰੋਡ ਫਿਰ ਕਰਾਚੀ ਅਤੇ ਉੱਧਰੋਂ ਵੀ ਇਹੀ ਸਟਾਫ ਨੇ ਇਹਦੇ ਅਤੇ ਬਹੁਤ ਯਾਨੀ ਕਿ ਫਾਸਟ ਸਫ਼ਰ ਕਰਨਾ ਹੋਇਆ ਨਾ ਅਸੀਂ ਰਾਵਲਪਿੰਡੀ ਟੂ ਕਰਾਚੀ ਜਾਂ ਕਰਾਚੀ ਟੂ ਰਾਵਲਪਿੰਡੀ ਅਤੇ ਇਹ ਟ੍ਰੇਨ ਬਹੁਤ ਹੀ ਬੈਸਟ ਹੈ ਅਤੇ ਸਾਨੂੰ ਇਹਦੇ ਵਿੱਚ ਸਫ਼ਰ ਕਰਨਾ ਚਾਹੀਦਾ ਅਤੇ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਰੇਲਵੇ ਨੂੰ ਪ੍ਰਮੋਟ ਵੀ ਕਰਨਾ ਚਾਹੀਦਾ ਕਿਉਂਕਿ ਕੋਈ ਸ਼ਾਇਦ ਚੱਲੇ ਨਾ ਚੱਲੇ ਟ੍ਰੇਨ ਜ਼ਰੂਰ ਚੱਲਦੀ ਹੈ ਮੀਂਹ ਹੋਵੇ ਹਨੇਰੀ ਹੋਵੇ ਤੂਫਾਨ ਹੋਵੇ ਟ੍ਰੇਨ ਨੇ ਜ਼ਰੂਰ ਜਾਣਾ ਔਰ ਹਰ ਸ਼ਾਇਦ ਰੁਕ ਜਾਏਗੀ ਟ੍ਰੇਨ ਨਹੀਂ ਰੁਕੇਗੀ ਅਤੇ ਬਾਕੀ ਯਾਰ ਲੋਕ ਐਂਡ ਕਰਨ ਦਾ ਦਿਲ ਵੀ ਨਹੀਂ ਕਰ ਰਿਹਾ ਦਿਲ ਕਰ ਰਿਹਾ ਕਿ ਬੋਲੀ ਜਾਵਾਂ ਬੋਲੀ ਜਾਵਾਂ ਅਲਫਾਜ਼ ਨਾਲ ਅਲਫਾਜ਼ ਜੁੜੀ ਜਾ ਰਹੇ ਨੇ ਅਤੇ ਚਸ਼ਕੀ ਬੜੀ ਆ ਰਹੀ ਹੈ ਕਮਾਲ ਹੈ ਯਾਰ ਅਖੀਰ ਹੋ ਗਈ ਹੈ। ਬਾਕੀ ਇਸ ਟ੍ਰੇਨ ਦੀ ਵਾਟਰਿੰਗ ਵੀ ਇੱਥੇ ਖਾਣੇ ਵਾਲੀ ਆ ਕੇ ਹੁੰਦੀ ਹੈ ਅਤੇ ਇਹ ਚੈੱਕ ਕਰੋ ਖਾਣੇ ਵਾਲ ਸਟੇਸ਼ਨ ਦਾ ਵਿਊ ਡਿਫਰੈਂਟ ਰੈਸਟੋਰੈਂਟ ਟਾਈਪ ਬਣਿਆ ਹੋਇਆ ਸਟਾਲ ਲੱਗੇ ਹੋਏ ਨੇ ਬੜੇ ਖੂਬਸੂਰਤ ਸਟੇਸ਼ਨ 'ਤੇ ਆਈਏ ਅਤੇ ਆਵਾਜ਼ਾਂ ਨਾ ਸੁਣਨ ਨੂੰ ਮਿਲਣ ਚਾਸੀ ਨਹੀਂ ਆਉਂਦੀ ਯਕੀਨ ਕਰੋ ਸਫ਼ਰ ਦੀ ਅਤੇ ਉਹ ਵੇਖੋ ਉੱਪਰ ਪਾਈ ਪਾਈਪ ਵਗੈਰਾ ਲਗਾ ਰਹੇ ਨੇ ਪਾਣੀ ਵਗੈਰਾ ਭਰ ਰਹੇ ਨੇ ਕਿਉਂਕਿ ਉਸ ਤੋਂ ਬਾਅਦ ਇਹਨੇ ਬਾਵਲਪੁਰ ਰੁਕਣਾ ਉਸ ਜਿਹੜਾ ਇਹਦਾ ਅਗਲਾ ਸਟਾਪ ਹੋਏਗਾ ਉਹ ਹੋਏਗਾ ਰੋੜੀ ਉੱਥੇ ਇਹਦਾ ਤਕਰੀਬਨ 20-25 ਮਿੰਟ ਦਾ ਸਟਾਪ ਹੈ ਅਤੇ ਫਿਰ ਹੈਦਰਾਬਾਦ ਉਸ ਤੋਂ ਬਾਅਦ ਅੱਗੇ ਕਰਾਚੀ ਜਾਏਗੀ ਹੈ। ਇਹ ਹੈ ਜੀ ਇਹਦਾ ਏ ਸੀ ਸਟੈਂਡਰਡ ਦਾ ਵੀ ਵਿੱਚੋਂ ਰਿਵਿਊ ਕਰਨੇ ਹੈ ਕਿਸ ਤਰ੍ਹਾਂ ਦੀ ਇਹ ਲਓ ਜੀ ਅਸੀਂ ਆ ਗਏ ਹੈਗੇ ਏ ਸੀ ਸਟੈਂਡਰਡ 'ਚ ਏ ਸੀ ਦੀ ਕੂਲਿੰਗ ਯਾਰ ਕਿਆ ਕੂਲਿੰਗ ਹੈ ਵੇਖੋ ਜੀ ਤੁਹਾਨੂੰ ਪਿਲੋ ਵੀ ਮਿਲਣਗੇ ਵਿੱਚ ਪੱਖਾ ਲੱਗਿਆ ਹੈ ਅਤੇ ਜ਼ਬਰਦਸਤ ਹੋ ਗਿਆ ਅੱਜ ਇਹ ਖਾਹਿਸ਼ ਪੂਰੀ ਹੋਈ ਹੈ ਲੇਕਿਨ ਹੋਈ ਲੇਟ ਦਾ ਚਾਂਸ ਆ ਗਈ ਹੈ ਬਾਹਰ ਅਤੇ ਇਹ ਬਰਥ ਚੈੱਕ ਕਰੋ ਸਲੀਪਰ ਨੇ ਨਾਲ ਤੱਕੀਏ ਉਸ ਤੋਂ ਬਾਅਦ ਉਹ ਥੱਲੇ ਤੁਹਾਨੂੰ ਸੁੱਚ ਵਗੈਰਾ ਮਿਲਣਗੇ ਆਪਣੇ ਮੋਬਾਈਲ ਚਾਰਜ ਕਰਨ ਲਈ ਹੈ ਵੇਖੋ ਅਤੇ ਏ ਸੀ ਦੀ ਕੂਲਿੰਗ ਅਤੇ ਕਿਆ ਹੀ ਬਾਤਾਂ ਨੇ ਅਤੇ ਇਨਸ਼ਾਅੱਲਾ ਹੁਣ ਇਹਦਾ ਸਫ਼ਰ ਹੋਏਗਾ। ਬਾਕੀ ਯਾਰ ਇਹ ਚੀਜ਼ ਮੈਨੂੰ ਬੜੀ ਪਿਆਰੀ ਲੱਗੀ ਹੈ ਕਿ ਡਿਸਪੈਂਸਰ ਲੱਗੇ ਹੋਏ ਵਾਟਰ ਡਿਸਪੈਂਸਰ ਜਿਹਨੂੰ ਅਸੀਂ ਕਹਿੰਦੇ ਹਾਂ ਪੀਣ ਵਾਸਤੇ ਸਾਫ਼ ਅਤੇ ਫਰੈਸ਼ ਪਾਣੀ ਇਹ ਸਭ ਤੋਂ ਵੱਡੀ ਸਹੂਲਤ ਹੈ। ਓਕੇ ਹੋ ਗਿਆ ਜੀ ਅਸੀਂ ਕਰਨੇ ਆਪਣੇ ਵਲੋਗ ਦਾ ਐਂਡ ਇੱਥੇ ਹੀ। ਟ੍ਰੇਨ ਪਸੰਦ ਆਈ ਹੋਵੇ ਟ੍ਰੇਨ ਦੀਆਂ ਕਲਾਸਿਸ ਪਸੰਦ ਆਈਆਂ ਹੋਣ ਸਾਡਾ ਵਲੋਗ ਪਸੰਦ ਆਇਆ ਹੋਵੇ ਅਤੇ ਲਾਈਕ ਜ਼ਰੂਰ ਕਰਨਾ ਅਤੇ ਕਮੈਂਟ ਕਰਕੇ ਸਾਨੂੰ ਦੱਸਣਾ ਵੀ ਹੈ ਅਤੇ ਬਾਕੀ ਕਿੰਨੇ ਕਿੰਨੇ ਇਸ ਟ੍ਰੇਨ ਦਾ ਸਫ਼ਰ ਕੀਤਾ ਹੈ ਉਹ ਵੀ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਉਹਨਾਂ ਦਾ ਤਜਰਬਾ ਕੈਸਾ ਰਿਹਾ ਅਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦੇਣਾ ਬੈਲ ਆਈਕਨ ਪ੍ਰੈਸ ਕਰ ਦੇਣਾ ਤਾਂ ਕਿ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਬਰ ਵਕਤ ਪਹੁੰਚਦੀ ਰਹੇ ਅਤੇ ਇਨਸ਼ਾਅੱਲਾ ਇਸੇ ਤਰ੍ਹਾਂ ਹੀ ਅੱਛੇ ਅੱਛੇ ਵਲੋਗ ਅਪਲੋਡ ਹੁੰਦੇ ਰਹਿਣਗੇ ਅਤੇ ਬਾਕੀ ਤੁਸੀਂ ਹੁਣ ਆਪਣੀ ਮੁਹੱਬਤ ਵਿਖਾਉਣੀ ਹੈ ਸਾਨੂੰ ਦੱਬ ਕੇ ਸਪੋਰਟ ਕਰਨੀ ਹੈ ਤਾਂ ਕਿ ਸਾਡਾ ਹੌਸਲਾ ਅਫਜ਼ਾਈ ਹੋ ਸਕੇ ਅਤੇ ਅਸੀਂ ਮਜ਼ੀਦ ਆਪਣੀ ਕੋਸ਼ਿਸ਼ ਨੂੰ ਅੱਗੇ ਵਧਾ ਸਕੀਏ ਅਤੇ ਤੁਹਾਡੇ ਵਾਸਤੇ ਅੱਛੇ ਅੱਛੇ ਵਲੋਗ ਲੈ ਕੇ ਆਈਏ ਅਤੇ ਅੱਜ ਦਾ ਸਾਡਾ ਜਿਹੜਾ ਵਲੋਗ ਸੀ ਉਹ ਸੀ ਗ੍ਰੀਨ ਲਾਈਨ ਦਾ ਇਹ ਹੈ 6 ਡਾਊਨ ਗ੍ਰੀਨ ਲਾਈਨ ਮਾਰਗਲਾ ਟੂ ਕਰਾਚੀ। ਠੀਕ ਹੈ ਮਿਲਦੇ ਹਾਂ ਕਿਸੇ ਨਵੇਂ ਵਲੋਗ 'ਚ ਨਵੀਂ ਚੀਜ਼ ਨਾਲ ਉਦੋਂ ਤੀਕਰ ਅੱਲਾ ਹਾਫਿਜ਼।